ਜੇਕਰ ਤੁਹਾਡੇ ਕੋਲ ਸਿਰਫ ਇੱਕ ਮੋਬਾਈਲ ਫੋਨ ਆ ਪਰ ਤੁਸੀਂ YouTube ਦੇ ਉੱਤੇ ਬਲੌਗਸ ਬਣਾਉਣਾ ਚਾਹੁੰਦੇ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਆ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਦੇਖਾਂਗੇ ਕਿ ਕਿਵੇਂ ਸਿਰਫ ਮੋਬਾਈਲ ਫੋਨ ਨੂੰ ਯੂਜ਼ ਕਰਕੇ ਅਸੀਂ ਪ੍ਰੋਫੈਸ਼ਨਲ YouTube ਬਲੌਗਸ ਬਣਾ ਸਕਦੇ ਹਾਂ, ਉਹ ਵੀ ਬਿਨਾਂ ਕਿਸੇ ਮਹਿੰਗੇ ਕੈਮਰਾ ਸੈਟਅਪ ਦੇ। ਸੋ ਤੁਸੀਂ ਵੇਖ ਰਹੇ ਹੋ ਰਜਿੰਦਰ ਕੁਮਾਰ ਬਲੌਗਸ ਤੇ ਮੈਂ ਹਾਂ ਤੁਹਾਡਾ ਦੋਸਤ ਰਜਿੰਦਰ ਕੁਮਾਰ। तो वीडियो हुण शुरू करते हैं। सब तो पहला गल करते हैं बेसिक कैमरा सैटिंग्स की। जो भी असी ब्लॉग बनाना होंदा उस तो पहला सानू कैमरा दी सैटिंग्स चेक कर लैनी चाहिए ने। उहदे लई सानू कैमरा दी सैटिंग विच जाके जो रेजोल्यूशन है 1080p 30 fps कर लेना चाहिए आ। जे 60 fps अवेलेबल आ तो सानू 60 fps कर लेना चाहिए आ, क्योंकि जिन्नी वधिया क्वालिटी होगी उन्नी तुहाडी वीडियो निखर के आएगी। बेस्ट क्वालिटी के लिए मैं रिकमेंड करांगा कि तुसी बैक कैमरे का यूज़ करो, क्योंकि बैक कैमरे में बहुत वधिया वीडियोज़ आउंदियां ने। जेकर तुसी सैल्फी टाइप कुछ ब्लॉग बनाना चाहते हो उहदे लई तुसी फ्रंट कैमरा यूज़ कर सकते हो। बहुत सारे मोबाइल फोन का फ्रंट कैमरा काफ़ी वधिया आउंदा आ, पर जो क्वालिटी बैक कैमरे नाल आउंदी वो सब तो बेस्ट होंदी है। इस करके मैं तो रिकमेंड करांगा कि तुसी बैक कैमरे का यूज़ करो। जदों भी वीडियो शूट करो उस तो पहला तुसी चेक कर लो कि तुहाडा मोबाइल का जो लेंस आ क्लीन होवे, उहनूं पहला साफ कर लो। कई बार इदा होंदे कि वीडियो पूरी शूट हो जाती तो बाद जो देखते हैं हो लेंस तो क्लीन नहीं है, फिर लेंस क्लीन करते हैं फिर वीडियो बनती है। पर जो पहला वीडियो में शूट होया होंदा वो वाली गल दोबारा नहीं बनती। इस करके पहला ही लेंस नूं क्लीन रखना चाहिए आ। ते कई सारे मोबाइल फोन दे विच एक ग्रिड लाइन का फंक्शन आउंदा आ, उहनूं हमेशा ऑन रखो। उहदे नाल सानूं पता लगदा फ्रेमिंग उहदे नाल परफेक्ट होंदी है, भी एक लैवल दी लाइन आउंदी है विच। कई फोन्स दे विच फंक्शन आउंदा लाइन्स, उहदे नाल पता लग जांदा भी फोन तुहाडा बिल्कुल लैवल विच सीधी वीडियो बना रहा आ ਜਾਂ ਕਿਸੇ ਪਾਸੇ ਨੂੰ ਝੁਕਿਆ ਹੋਇਆ ਜਾਂ ਇੱਧਰ ਨੂੰ ਝੁਕਿਆ ਹੋਇਆ, ਇੱਦਾਂ ਤਾਂ ਨਹੀਂ ਆ। ਉਹਦੇ ਨਾਲ ਤੁਹਾਨੂੰ ਪਤਾ ਲੱਗਦਾ ਵੀ ਵੀਡੀਓ ਤੁਹਾਡੀ ਬਿਲਕੁਲ ਸਹੀ ਬਣ ਰਹੀ ਆ। ਜੇ ਉਹ ਫੰਕਸ਼ਨ ਤੁਹਾਡੇ ਮੋਬਾਈਲ ਫੋਨ ਵਿੱਚ ਹੈ ਤਾਂ ਉਹਨੂੰ ਵੀ ਜ਼ਰੂਰ ਔਨ ਕਰਕੇ ਰੱਖਿਓ। ਜਦੋਂ ਅਸੀਂ ਵੀਡੀਓ ਸ਼ੂਟ ਕਰਦੇ ਹਾਂ ਤਾਂ ਉਹਦੇ ਵਿੱਚ ਲਾਈਟਿੰਗ ਦਾ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਹੁੰਦਾ ਆ, ਕਿਉਂਕਿ ਜੋ ਵੀਡੀਓ ਵਿੱਚ ਲਾਈਟਿੰਗ ਨਹੀਂ ਹੁੰਦੀ ਤਾਂ ਉਹ ਵੀਡੀਓ ਡਲ ਜੇ ਲੱਗਦੀ ਆ, ਦੇਖਣ ਨੂੰ ਵਧੀਆ ਨਹੀਂ ਲੱਗਦੀ। ਸੋ ਲਾਈਟਿੰਗ ਦਾ ਇਹੋ ਧਿਆਨ ਰੱਖਣਾ ਚਾਹੀਦਾ ਆ। ਤੇ ਉਹਦੇ ਲਈ ਜ਼ਿਆਦਾ ਤੋਂ ਜ਼ਿਆਦਾ ਕੋਸ਼ਿਸ਼ ਕਰੋ ਕਿ ਤੁਸੀਂ ਜੇ ਆਊਟਡੋਰ ਸ਼ੂਟ ਕਰ ਸਕਦੇ ਹੋ ਤਾਂ ਆਊਟਡੋਰ ਸ਼ੂਟ ਕਰੋ, ਨੈਚੁਰਲ ਲਾਈਟ ਨੂੰ ਸ਼ੂਟ ਕਰੋ, क्योंकि ਉਹਦੇ ਵਿੱਚ ਵੀਡੀਓ ਬਹੁਤ ਜ਼ਿਆਦਾ ਵਧੀਆ ਬਣਦੀ ਆ। ਜੇ ਤੁਸੀਂ ਇਨਡੋਰ ਸ਼ੂਟ ਕਰਨਾ ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਵਿੰਡੋ ਦੇ ਸਾਹਮਣੇ ਖੜੇ ਹੋ ਕੇ ਸ਼ੂਟ ਕਰੋ, ਜਾਂ ਫਿਰ ਇੱਕ ਰਿੰਗ ਲਾਈਟ ਆਉਂਦੀ ਆ, LEDs ਆਉਂਦੀਆਂ ਨੇ, ਉਹਦਾ ਤੁਸੀਂ ਯੂਜ਼ ਕਰ ਸਕਦੇ ਹੋ। ਅਸੀਂ ਕੈਮਰਾ ਦੀ ਵੀ ਗੱਲ ਕਰ ਲਈ, ਕੈਮਰਾ ਸੈਟਿੰਗਸ ਵੀ ਕਰ ਲਈ, ਵੀਡੀਓ ਵਿੱਚ ਲਾਈਟਨਿੰਗ ਦੀ ਵੀ ਗੱਲ ਕਰ ਲਈ, ਤੇ ਹੁਣ ਗੱਲ ਕਰਦੇ ਹਾਂ ਆਡੀਓ ਦੀ। ਜੇਕਰ ਤੁਹਾਡੀ ਵੀਡੀਓ ਵਿੱਚ ਬਾਕੀ ਸਭ ਠੀਕ ਹੋਇਆ ਪਰ ਆਡੀਓ ਸਹੀ ਨਾ ਹੋਈ ਤਾਂ ਤੁਹਾਡੀ ਵੀਡੀਓ ਕਿਸੇ ਕੰਮ ਦੀ ਨਹੀਂ, ਕਿਉਂਕਿ ਤੁਹਾਡੇ ਵਿਊਅਰਸ ਨੂੰ ਤੁਹਾਡੀ ਸਮਝ ਹੀ ਨਹੀਂ ਲੱਗਣੀ ਕਿ ਤੁਸੀਂ ਕੀ ਬੋਲ ਰਹੇ ਹੋ। ਇਸ ਕਰਕੇ ਜਿੰਨੀ ਤੁਹਾਡੀ ਆਡੀਓ ਵਧੀਆ ਹੋਵੇਗੀ ਉਨੇ ਤੁਹਾਡੇ ਵਿਊਅਰਸ ਤੁਹਾਡੇ ਨਾਲ ਅੰਗੇਜਡ ਰਹਿਣਗੇ। ਸੋ ਉਹਦੇ ਲਈ ਤੁਸੀਂ ਆਪਣੇ ਮੋਬਾਈਲ ਦੇ ਇਨਬਿਲਟ ਮਾਈਕ ਦਾ ਵੀ ਯੂਜ਼ ਕਰ ਸਕਦੇ ਹੋ। ਜਦੋਂ ਤੁਸੀਂ ਆਪਣੇ ਮੋਬਾਈਲ ਦੇ ਇਨਬਿਲਟ ਮਾਈਕ ਦਾ ਯੂਜ਼ ਕਰਨਾ ਹੈ ਉਹਦੇ ਲਈ ਤੁਸੀਂ ਆਪਣੇ ਦੇਖਣਾ ਵੀ ਆਲੇ ਦੁਆਲੇ ਤੁਹਾਡੇ ਨੋਇਸ ਨਾ ਹੋਵੇ। ਕੁਝ ਇੱਦਾਂ ਦੀ ਜਗ੍ਹਾ ਵਿੱਚ ਜਾ ਕੇ ਤੁਸੀਂ ਵੀਡੀਓ ਰਿਕਾਰਡ ਕਰਨੀ ਆ, ਜਾਂ ਫਿਰ ਤੁਸੀਂ ਬੋਇਆ ਦਾ M1 ਮਾਈਕ ਆਉਂਦਾ ਆ, ਟਾਰ ਵਾਲਾ ਮਾਈਕ ਆਉਂਦਾ, ਕਾफ़ी ਸਸਤਾ ਆ, ਐਕਸਪੈਂਸਿਵ ਨਹੀਂ ਹੈਗਾ, ਅਫੋਰਡ ਕਰ ਸਕਦੇ ਹੋ। 700-800 ਦਾ ਮਾਈਕ ਆਉਂਦਾ, ਮੈਂ ਲਗਾਇਆ ਹੋਇਆ ਇਹ ਵਾਲਾ, ਤੇ ਕਾफ़ी ਵਧੀਆ ਵੌਇਸ ਆਉਂਦੀ ਹੈ ਇਹਦੇ ਵਿੱਚ ਵੀ। ਤੁਸੀਂ ਇਹਦਾ ਵੀ ਯੂਜ਼ ਕਰ ਸਕਦੇ ਹੋ। ਬਲੌਗਿੰਗ ਸਿਰਫ ਵੀਡੀਓ ਸ਼ੂਟ ਕਰਨਾ ਹੀ ਨਹੀਂ ਆ, ਬਲਕਿ ਇਟਸ ਅਬਾਊਟ ਟੈਲਿੰਗ ਯੂਅਰ ਸਟੋਰੀ, ਕਿ ਤੁਸੀਂ ਆਪਣੀ ਸਟੋਰੀ ਆਪਣੇ ਵਿਊਅਰਸ ਨੂੰ ਕਿਵੇਂ ਦਿਖਾਉਣੀ ਆ। ਤੁਸੀਂ ਆਪਣੇ ਵੀਡੀਓ ਵਿੱਚ ਕੀ ਦਿਖਾਉਣਾ ਉਹ ਤੁਹਾਨੂੰ ਪਹਿਲਾਂ ਹੀ ਸੋਚਣਾ ਚਾਹੀਦਾ ਆ, ਕਿ ਜਿੱਦਾਂ ਕਿ ਮੋਰਨਿੰਗ ਰੂਟੀਨ ਹੋ ਗਿਆ, ਜਾਂ ਕਿਸੇ ਮਾਰਕੀਟ ਦਾ ਵਿਜ਼ਿਟ ਹੋ ਗਿਆ, ਜਾਂ ਕਿਸੇ ਤੁਸੀਂ ਜਗ੍ਹਾ 'ਤੇ ਜਾ ਰਹੇ ਹੋ ਉੱਥੇ ਤੁਸੀਂ ਕੀ ਕੁਛ ਦੇਖਣਾ ਆ, ਕੀ ਕੁਛ ਆਪਣੇ ਵਿਊਅਰਸ ਨੂੰ ਦਿਖਾਉਣਾ ਆ, ਉਹ ਸਾਨੂੰ ਪਹਿਲਾਂ ਹੀ ਆਪਣੇ ਦਿਮਾਗ ਦੇ ਵਿੱਚ ਸੋਚ ਲੈਣਾ ਚਾਹੀਦਾ ਆ। ਜਦੋਂ ਵੀ ਵਲੌਗ ਸ਼ੂਟ ਕਰੋ ਤਾਂ ਉਹਦੇ 3 ਪਾਰਟਸ ਵਿੱਚ ਸ਼ੂਟ ਕਰੋ, ਜਿੱਦਾਂ ਕਿ ਪਹਿਲਾਂ ਇੰਟਰੋ ਹੋ ਗਈ, ਉਸ ਤੋਂ ਬਾਅਦ ਜੋ ਮੇਨ ਸਟੋਰੀ ਆ ਤੁਹਾਡੀ ਉਸ ਸੈਂਟਰ 'ਚ ਆਵੇਗੀ, ਉਸ ਤੋਂ ਬਾਅਦ ਆਊਟਰੋ ਆਵੇਗੀ ਲਾਸਟ 'ਤੇ। ਅਗਲਾ ਜੋ ਮੇਨ ਸਟੈਪ ਆ, ਜਦੋਂ ਵੀ ਵਲੌਗ ਸ਼ੂਟ ਕਰੋ ਉਹਦੇ ਵਿੱਚ ਵੈਰਾਈਟੀਜ਼ ਆਫ ਸ਼ੋਟਸ ਰੱਖੋ, ਜਿੱਦਾਂ ਕਿ ਕੁਛ V-roll ਐਡ ਕਰ ਦਿੱਤੇ, ਜਾਂ ਤੁਸੀਂ ਟਰੈਵਲ 'ਤੇ ਜਾ ਰਹੇ ਹੋ ਤਾਂ ਰੋਡ ਦੇ ਤੁਸੀਂ ਸ਼ੋਟਸ ਲੈ ਕੇ ਵਿੱਚ ਐਡ ਕਰ ਸਕਦੇ ਹੋ, ਜਾਂ ਫਿਰ ਕਿਸੇ ਮਾਰਕੀਟ ਵਿੱਚ ਗਏ ਤਾਂ ਉੱਥੇ ਤੁਸੀਂ ਪ੍ਰੋਡਕਟਸ ਦੇ ਕਲੋਜ਼ਅਪ ਸ਼ੋਟਸ ਐਡ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਆਪਣੇ ਸ਼ੋਟ ਦੇ ਬਿਹਾਈਂਡ ਦਾ ਸੀਨਸ ਐਡ ਕਰ ਸਕਦੇ ਹੋ। ਇੱਦਾਂ ਦੀਆਂ ਚੀਜ਼ਾਂ ਵਿਊਅਰਸ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀਆਂ, ਤੁਸੀਂ ਇਹਨਾਂ ਚੀਜ਼ਾਂ ਨੂੰ ਵਿੱਚ ਐਡ ਕਰ ਸਕਦੇ ਹੋ। ਤਾਂ ਜੇਕਰ ਤੁਸੀਂ ਅਫੋਰਡ ਕਰ ਸਕਦੇ ਹੋ ਤਾਂ ਇੱਕ ਟ੍ਰਾਈਪੋਡ ਲੈ ਲੈਣਾ ਚਾਹੀਦਾ। ਉਹਦੇ 2 ਫਾਇਦੇ ਹੁੰਦੇ ਆ, ਇੱਕ ਤਾਂ ਤੁਹਾਡੇ ਹੱਥ ਫਰੀ ਰਹਿਣਗੇ, ਇੱਦਾਂ ਤੁਸੀਂ ਮੂਵਮੈਂਟਸ ਕਰ ਸਕਦੇ ਹੋ, ਬੋਡੀ ਮੂਵਮੈਂਟਸ ਕਰ ਸਕਦੇ ਹੋ, ਤੇ ਦੂਸਰਾ ਉਹਦਾ ਫਾਇਦਾ ਇਹ ਆ ਕਿ ਤੁਹਾਡੀ ਵੀਡੀਓ ਆ ਜੋ ਉਹ ਸਟੇਬਲ ਆਏਗੀ। ਤੇ ਹੁਣ ਗੱਲ ਕਰਦੇ ਹਾਂ ਐਡੀਟਿੰਗ ਦੀ। ਵਲੌਗਿੰਗ ਦੇ ਵਿੱਚ ਐਡੀਟਿੰਗ ਇੱਕ ਐਸਾ ਸਟੈਪ ਆ ਕਿ ਜਿਹਦੇ ਨਾਲ ਅਸੀਂ ਇੱਕ ਬੋਰਿੰਗ ਵੀਡੀਓ ਨੂੰ ਵੀ ਅੰਗੇਜਡ ਵੀਡੀਓ ਵਿੱਚ ਚੇਂਜ ਕਰ ਸਕਦੇ ਹਾਂ। ਤੇ ਉਹਦੇ ਲਈ ਸਾਨੂੰ ਬੇਸਿਕਸ ਜੋ ਐਡੀਟਿੰਗ ਆ ਉਹ ਆਉਣੀ ਚਾਹੀਦੀ ਆ, ਜਿੱਦਾਂ ਕਿ ਸਮੂਥ ਕੱਟ ਲਗਾਉਣੇ ਹੋ ਗਏ, ਬੈਕਗਰਾਊਂਡ ਮਿਊਜ਼ਿਕ ਚੇਂਜ ਕਰਨਾ ਹੋ ਗਿਆ, ਜ਼ੂਮ ਇਫੈਕਟ ਡਾਲਣਾ ਹੋ ਗਿਆ, ਜਾਂ ਟ੍ਰਾਂਜੀਸ਼ਨਸ ਐਡ ਕਰਨੀਆਂ ਹੋ ਗਈਆਂ। ਇੱਦਾਂ ਦੇ ਬੇਸਿਕ ਸਟੈਪ ਆ ਜੋ ਸਾਨੂੰ ਆਉਣੇ ਚਾਹੀਦੇ ਆ। ਤੇ ਇਹਦੇ ਲਈ ਅਸੀਂ ਮੋਬਾਈਲ ਦੇ ਵਿੱਚ VN ਐਪ ਵੀ ਯੂਜ਼ ਕਰ ਸਕਦੇ ਹਾਂ, ਕੈਪਕਟ ਯੂਜ਼ ਕਰ ਸਕਦੇ ਹਾਂ, ਕਾਈਨ ਮਾਸਟਰ ਯੂਜ਼ ਕਰ ਸਕਦੇ ਹਾਂ,
ਇਹ ਬਿਲਕੁਲ ਫ੍ਰੀ ਐਪ ਨੇ। ਬੈਕਗ੍ਰਾਉਂਡ ਮਿਊਜ਼ਿਕ ਦੇ ਲਈ ਅਸੀਂ YouTube ਦੀ ਲਾਇਬ੍ਰੇਰੀ ਵਿੱਚੋਂ ਅਸੀਂ ਮਿਊਜ਼ਿਕ ਲੈ ਸਕਦੇ ਹਾਂ, ਜਾਂ ਫਿਰ VN ਤੇ ਇਨਸ਼ੋਟ ਦੇ ਜੋ ਫ੍ਰੀ ਟਰੈਕਸ ਨੇ ਉਹਨਾਂ ਦਾ ਵੀ ਯੂਜ਼ ਕਰ ਸਕਦੇ ਹਾਂ। ਹੁਣ ਸਾਡਾ ਵਲੌਗ ਰੈਡੀ ਆ ਤੇ ਚਲੋ ਹੁਣ ਇਹਨੂੰ ਅਸੀਂ YouTube ਦੇ ਉੱਤੇ ਅਪਲੋਡ ਕਰਦੇ ਹਾਂ। YouTube ਦੇ ਉੱਤੇ ਜਦੋਂ ਵਲੌਗ ਅਪਲੋਡ ਕਰਨਾ ਤਾਂ ਕੁਝ ਗੱਲਾਂ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ, ਜਿੱਦਾਂ ਕਿ ਟਾਈਟਲ ਜੋ ਆ ਉਹ ਕੈਚੀ ਹੋਣਾ ਚਾਹੀਦਾ। ਜਿਵੇਂ ਮੋਬਾਈਲ ਫੋਨ ਨਾਲ ਬਣਿਆ ਮੇਰਾ ਪਹਿਲਾ ਵਲੌਗ, ਇਦਾਂ ਦਾ ਕੁਝ ਤੁਸੀਂ ਯੂਜ਼ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਡਿਸਕ੍ਰਿਪਸ਼ਨ ਵਿੱਚ ਦੱਸ ਸਕਦੇ ਹੋ ਕਿ ਤੁਸੀਂ ਕਿਸ ਦੇ ਰਿਲੇਟਡ ਵਲੌਗ ਬਣਾਇਆ ਆ, ਜਾਂ ਕਿਸੇ ਜਗ੍ਹਾ ਤੇ ਗਏ ਆ ਉਹਦੇ ਬਾਰੇ ਲਿਖ ਸਕਦੇ ਹੋ, ਤੇ ਆਪਣੇ ਟੈਗਸ ਲਗਾ ਸਕਦੇ ਹੋ, ਹੈਸ਼ਟੈਗਸ ਲਗਾ ਸਕਦੇ ਹੋ। ਤੇ ਜਿਹੜਾ ਆਪਾਂ ਥੰਬਨੇਲ ਲਗਾਉਣਾ ਉਹ ਵੀ ਇੱਕਦਮ ਅਟਰੈਕਟਿਵ ਹੋਣਾ ਚਾਹੀਦਾ, ਕਿਉਂਕਿ ਥੰਬਨੇਲ ਦੇ ਉੱਤੇ ਹੀ ਇੰਪ੍ਰੈਸ਼ਨ ਆਉਂਦਾ ਆ। ਥੰਬਨੇਲ ਦੇਖ ਕੇ ਹੀ ਵਿਊਅਰਸ ਵੀਡੀਓ ਨੂੰ ਟੱਚ ਕਰਦੇ ਆ ਤੇ ਟੱਚ ਕਰਨ ਦੇ ਨਾਲ ਹੀ ਵਿਊਜ਼ ਆਉਂਦੇ ਨੇ। ਇਸ ਕਰਕੇ ਥੰਬਨੇਲ ਆ ਜੋ ਇੱਕਦਮ ਅਟਰੈਕਟਿਵ ਹੋਣਾ ਚਾਹੀਦਾ, ਤਾਂ ਕਿ ਦੇਖਦੇ ਸਾਰੇ ਵਿਊਅਰਸ ਉਹਦੇ ਉੱਤੇ ਟੱਚ ਕਰਨ। ਤੇ ਉਹਦੇ ਲਈ ਤੁਸੀਂ ਕੁਝ ਆਪਣੀ ਵਧੀਆ ਜੀ ਫੋਟੋ ਵੀ ਲਗਾ ਸਕਦੇ ਹੋ, ਜਾਂ ਫਿਰ ਐਡਿਟ ਕਰਕੇ ਵੀ ਤੁਸੀਂ ਥੰਬਨੇਲਸ ਬਣਾ ਸਕਦੇ ਹੋ। ਥੰਬਨੇਲ ਬਣਾਉਣ ਦੇ ਲਈ ਵੀ ਬਹੁਤ ਸਾਰੇ ਐਪ ਨੇ, ਜਿਵੇਂ ਕਿ ਕੈਨਵਾ ਹੋ ਗਿਆ ਜਾਂ ਪਿਕਸਾਰਟ ਹੋ ਗਿਆ, ਉਹਨਾਂ ਵਿੱਚ ਵੀ ਥੰਬਨੇਲਸ ਬਣ ਜਾਂਦੇ ਨੇ। ਹੁਣ ਗੱਲ ਕਰਦੇ ਹਾਂ ਟਿਪਸ ਦੀ, ਜਿਹਦੇ ਵਿੱਚ ਪਹਿਲੀ ਟਿਪ ਤਾਂ ਇਹੀ ਆ ਕਿ ਰੈਗੂਲਰੀ ਵੀਡੀਓਜ਼ ਅਪਲੋਡ ਕਰਦੇ ਰਹੋ। ਜੇ ਤੁਸੀਂ ਹਫਤੇ ਵਿੱਚ 2 ਵੀਡੀਓ ਅਪਲੋਡ ਕਰਦੇ ਹੋ ਤਾਂ ਉਹਨੂੰ ਲਗਾਤਾਰ ਕਰਦੇ ਹੀ ਰਹੋ ਤੇ ਰੈਗੂਲਰੀ ਕਰਦੇ ਰਹੋ। ਜੇ ਤੁਸੀਂ ਰੋਜ਼ ਕਰਦੇ ਹੋ ਤਾਂ ਰੋਜ਼ ਹੀ ਕਰਦੇ ਰਹੋ, ਵਿੱਚ ਕਿਤੇ ਵੀ ਗੈਪ ਨਾ ਪਾਇਓ। ਤੇ ਦੂਸਰੀ ਟਿਪ ਇਹ ਆ ਕਿ ਆਡੀਅנס ਦੇ ਨਾਲ ਤੁਸੀਂ ਆਪਣਾ ਰਿਲੇਸ਼ਨ ਬਿਲਡ ਕਰੋ। ਜਿੱਦਾਂ ਕਿ ਤੁਸੀਂ ਕੋਈ ਤੁਹਾਡੀ ਵੀਡੀਓ ਉੱਤੇ ਕਮੈਂਟ ਆਉਂਦਾ ਤਾਂ ਉਹਦਾ ਰਿਪਲਾਈ ਜ਼ਰੂਰ ਕਰੋ। ਇਸ ਤਰ੍ਹਾਂ ਤੁਹਾਡਾ ਤੇ ਤੁਹਾਡੇ ਵਿਊਅਰਸ ਦਾ ਜੋ ਬੌਂਡ ਆ ਉਹ ਮਜ਼ਬੂਤ ਹੁੰਦਾ ਆ ਤੇ ਤੁਹਾਡੀ ਵੀਡੀਓਜ਼ ਦੇ ਉੱਤੇ ਵਿਊਜ਼ ਆਉਂਦੇ ਰਹਿੰਦੇ ਆ। ਤੇ ਤੀਸਰੀ ਟਿਪ ਇਹ ਆ ਕਿ ਪੇਸ਼ੈਂਸ ਰੱਖੋ। ਕਦੇ ਵੀ ਇਦਾਂ ਨਹੀਂ ਹੋਇਆ ਕਿ ਤੁਸੀਂ ਪਹਿਲੀ ਵੀਡੀਓ ਅਪਲੋਡ ਕਰੋਗੇ ਤਾਂ ਉਹ ਵਾਇਰਲ ਹੋ ਜਾਏਗੀ, ਜਾਂ ਦੂਜੀ ਵੀਡੀਓ ਅਪਲੋਡ ਕਰੋਗੇ ਤੇ ਉਹ ਵਾਇਰਲ ਹੋ ਜਾਵੇਗੀ। ਹੋ ਸਕਦਾ ਤੁਹਾਡੀਆਂ 10 ਵੀਡੀਓਜ਼ ਤੁਸੀਂ ਅਪਲੋਡ ਕਰੋ, ਉਹਨਾਂ ਤੇ ਵਿਊ ਨਾ ਆਉਣ। ਹੋ ਸਕਦਾ 20 ਵੀਡੀਓ ਤੇ ਵਿਊਜ਼ ਨਾ ਆਉਣ। ਇਸ ਕਰਕੇ ਪੇਸ਼ੈਂਸ ਰੱਖੋ। ਹੌਲੀ ਹੌਲੀ ਕਰਕੇ ਮਿਹਨਤ ਕਰਦੇ ਰਹੋ ਤੇ ਹੌਲੀ ਹੌਲੀ ਤੁਸੀਂ ਇੱਕ ਦਿਨ ਕਾਮਯਾਬ ਜ਼ਰੂਰ ਹੋਵੋਗੇ। ਸੋ ਫਰੈਂਡਸ, ਇਹ ਸੀ ਕੰਪਲੀਟ ਗਾਈਡ ਕਿ ਮੋਬਾਈਲ ਨਾਲ ਵਲੌਗ ਕਿਵੇਂ ਸ਼ੂਟ ਕਰੀਏ। ਜੇ ਤੁਹਾਨੂੰ ਇਹ ਵੀਡੀਓ ਇਨਫੋਰਮੇਟਿਵ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਬੈਲ ਨੂੰ ਔਨ ਕਰਕੇ ਆਲ ਤੇ ਸੈੱਟ ਕਰ ਲਓ, ਤਾਂ ਕਿ ਮੇਰੀ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਮਿਲਦੇ ਹਾਂ ਕੱਲ ਇੱਕ ਹੋਰ ਨਵੀਂ ਵੀਡੀਓ ਵਿੱਚ, ਇੱਕ ਹੋਰ ਨਵੇਂ ਵਲੌਗ ਵਿੱਚ। ਉਦੋਂ ਤੱਕ ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ ਸਲਾਮਤ ਰੱਖੇ। ਗੋਡ ਬਲੈਸ ਯੂ ਆਲ।